ਇਕੱਲੀ ਬਿਲਡਿੰਗ ਨੂੰ ਸਕੂਲ ਨਹੀਂ ਕਹਿੰਦੇ। ਦੋ ਡੱਬੇ ਡਿਸਟੈਂਪਰ ਦੇ ਬਾਹਰ ਰੰਗ ਕਰ ਦਿਓ, ਸਮਾਰਟ ਸਕੂਲ ਲਿਖ ਦਿਓ, ਸਮਾਰਟ ਥੋੜ੍ਹੀ ਬਣ ਜਾਂਦਾ। ਕੈਂਸਰ ਅਤੇ ਆਇਓਡੈਕਸ ਲਾਉਣ ਨਾਲ ਕੈਂਸਰ ਨਹੀਂ ਹਟਦਾ, ਇਹਦੇ ਵਾਸਤੇ ਕੀਮੋਥੈਰੇਪੀ ਕਰਨੀ ਪੈਂਦੀ ਹੈ। ਐਜੂਕੇਸ਼ਨ ਡਿਪਾਰਟਮੈਂਟ ਨੂੰ ਠੀਕ ਕਰਾਂਗੇ ਅੰਦਰੋਂ, ਲੋਕਾਂ ਦੇ ਸਹਿਯੋਗ ਨਾਲ। ਸਿੱਖਿਆ ਦੇ ਖੇਤਰ ਵਿੱਚ ਕੰਮ ਕਰਨ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਹ ਦਾਅਵੇ ਅਤੇ ਵਾਅਦੇ ਸੁਣਨ ਵਿੱਚ ਲੋਕਾਂ ਨੂੰ ਕਾਫੀ ਚੰਗੇ ਲੱਗੇ। ਹੁਣ ਇੱਕ ਤਸਵੀਰ ਇਹ ਵੀ ਦੇਖੋ, ਬਲਾਚੌਰ ਦੇ ਪਿੰਡ ਤੈਂਗੜਪੁਰ ਦਾ ਇਹ ਸਰਕਾਰੀ ਮਿਡਲ ਸਕੂਲ ਸਰਕਾਰ ਦੇ ਸੁਧਾਰਾਂ ਦਾ ਇੰਤਜ਼ਾਰ ਕਰ ਰਿਹਾ ਹੈ। ਇਸ ਸਕੂਲ ਵਿੱਚ ਇੱਕ ਅਧਿਆਪਕ ਹੈ ਅਤੇ ਇੱਕ ਹੀ ਵਿਦਿਆਰਥੀ। ਸਕੂਲ ਦੀ ਇਹ ਹਾਲਤ ਇੱਕ ਦਿਨ ਵਿੱਚ ਨਹੀਂ ਹੋਈ, ਸਗੋਂ ਪਿਛਲੇ 6 ਸਾਲਾਂ ਤੋਂ ਅਧਿਆਪਕਾਂ ਦੀ ਗਿਣਤੀ ਘਟਣ ਨਾਲ ਵਿਦਿਆਰਥੀਆਂ ਦੀ ਸੰਖਿਆ ਵੀ ਘਟਦੀ ਗਈ। ਸਕੂਲ ਵਿੱਚ ਤੈਨਾਤ ਇੱਕੋ ਇੱਕ ਅਧਿਆਪਕ 8ਵੀਂ ਜਮਾਤ ਦੇ ਵਿਦਿਆਰਥੀ ਨੂੰ ਇਕੱਲੇ ਹੀ ਸਾਰੇ ਵਿਸ਼ੇ ਪੜ੍ਹਾਉਂਦਾ ਹੈ। ਅਸੀਂ ਇੱਥੇ ਸਕੂਲ ਦੇ ਵਿੱਚ 4 ਟੀਚਰ ਸੀ, ਤਕਰੀਬਨ 40 ਸਟੂਡੈਂਟ ਸਾਡੇ ਕੋਲ ਵਿਦਿਆਰਥੀ ਪੜ੍ਹ ਰਹੇ ਸੀ, ਅਤੇ ਉਹ ਮੇਰੇ ਕੋਲ ਜਿਹੜੇ ਸਟਾਫ ਸੀ ਉਹ ਲੇਡੀਜ਼ ਸਟਾਫ ਸੀ। ਲੇਡੀਜ਼ ਸਟਾਫ ਬੜੇ ਦੂਰ ਦੇ ਸੀ, ਤਕਰੀਬਨ ਲੇਡੀ ਸਟਾਫ ਚੰਡੀਗੜ੍ਹ ਮੋਹਾਲੀ ਖਰੜ ਤੋਂ ਆ ਰਹੇ ਸੀ, ਚੰਡੀਗੜ੍ਹ ਸਾਈਡ ਤੋਂ, ਅਤੇ ਉਹਨਾਂ ਦੀ ਘਰੇਲੂ ਕੁਛ ਮਜਬੂਰੀਆਂ ਕਰਕੇ ਆਪਣੀ ਟ੍ਰਾਂਸਫਰ ਕਰਵਾ ਲਏ ਗਏ, ਅਤੇ ਮੈਂ ਆਪਣੇ ਸਕੂਲ ਦੇ ਵਿੱਚ ਪਿੱਛੇ ਇੱਕ ਹੀ ਟੀਚਰ ਅਧਿਆਪਕ ਰਹਿ ਗਿਆ। ਤਕਰੀਬਨ ਮੈਂ ਇੱਥੇ 6 ਸਾਲ ਤੋਂ ਇਕੱਲਾ ਹੀ ਅਧਿਆਪਕ ਹਾਂ। ਮੇਰਾ ਵਿਸ਼ਾ ਹੈ ਸਾਇੰਸ, ਅਤੇ ਮੈਂ ਆਪਣਾ ਸਾਇੰਸ ਵਿਸ਼ੇ ਦੇ ਨਾਲ ਬਾਕੀ ਵਿਸ਼ੇ ਵੀ ਬੱਚਿਆਂ ਨੂੰ ਪੜ੍ਹਾ ਰਿਹਾ। ਆਪਣੇ ਵਿਸ਼ੇ ਦੇ ਅਕੋਰਡਿੰਗ ਜਿਹੜਾ ਹੈ ਮੈਂ ਜਸਟੀਫਾਈ ਕਰ ਦਿੰਦਾ ਕਿ ਬੱਚਾ ਬਾਕੀ ਜਿਹੜੇ ਬਾਕੀ ਵਿਸ਼ੇ ਹੈ ਜੋ ਮੇਰੀ ਇੰਨੀ ਮਹਾਰਤ ਨਹੀਂ, ਫਿਰ ਵੀ ਮੈਂ ਕੋਸ਼ਿਸ਼ ਕਰਕੇ ਬੱਚੇ ਨੂੰ ਉਹਨੂੰ ਮਿਹਨਤ ਕਰਾ ਕੇ ਜਾਂ ਉਹਨੂੰ ਪਹਿਲਾਂ ਸਬਜੈਕਟ ਨੂੰ ਪੜ੍ਹ ਕੇ ਫਿਰ ਬੱਚੇ ਨੂੰ ਸਮਝਾ ਦਿੱਤਾ ਜਾਂਦਾ, ਅਤੇ ਬੱਚਾ ਸਮਝ ਜਾਂਦਾ ਹੈ। ਬੱਚਾ ਬਹੁਤ ਮਿਹਨਤੀ ਹੈ, ਹੁਸ਼ਿਆਰ ਹੈ। ਅਧਿਆਪਕ ਆਪਣੀ ਸਹੂਲਤ ਮੁਤਾਬਕ ਬਦਲੀਆਂ ਕਰਵਾ ਕੇ ਚਲੇ ਗਏ। ਨਤੀਜਾ ਇਹ ਹੋਇਆ ਕਿ ਮਾਪਿਆਂ ਨੇ ਆਪਣੇ ਬੱਚੇ ਨੇੜੇ ਦੇ ਪਿੰਡਾਂ ਦੇ ਸਕੂਲਾਂ ਵਿੱਚ ਦਾਖਲ ਕਰਵਾ ਦਿੱਤੇ। ਬੱਚੇ ਵੀ ਜਿੱਦਾਂ ਹਟ ਹਟ ਕੇ ਲੱਗ ਗਏ ਸਕੂਲਾਂ 'ਤੇ ਚਲੇ ਗਏ, ਉਹਨਾਂ ਦੇ ਮਾਂ ਬਾਪ ਵੀ ਆ ਕੇ ਸਾਨੂੰ ਕਹਿ ਰਹੇ ਨੇ ਵੀ ਸਾਡੀ ਬੇਟੀਆਂ ਨੂੰ ਦੂਰ ਜਾਣ ਦੀ ਬਹੁਤ ਪ੍ਰੋਬਲਮ ਆ, ਵੀ ਸਾਨੂੰ ਪਿੰਡ ਦੇ ਵਿੱਚ ਟੀਚਰ ਚਾਹੀਦਾ ਅਤੇ ਸਕੂਲ ਚੱਲਦਾ ਚਾਹੀਦਾ ਆ। ਮੇਰੀ ਬੇਟੀ ਨੇ ਇਸ ਸਾਲ 5ਵੀਂ ਪਾਸ ਇੱਥੋਂ ਕੀਤੀ ਹੈ। ਅਸੀਂ ਹੁਣ ਉਹਦਾ ਦਾਖਲਾ ਬਲਾਚੌਰ ਕਰਵਾਇਆ। ਬਲਾਚੌਰ ਦਾਖਲਾ ਇਸ ਕਰਕੇ ਕਰਵਾਇਆ ਅਸੀਂ ਕਿਉਂਕਿ ਇਸ ਸਕੂਲ ਦੇ ਵਿੱਚ ਟੀਚਰਾਂ ਦੀ ਕਮੀ ਹੈ। 5-6 ਸਾਲ ਤੋਂ ਸਕੂਲ ਵਿੱਚ ਇੱਕੋ ਹੀ ਟੀਚਰ ਹੈ। ਅਸੀਂ ਹੁਣ ਇੱਥੋਂ ਪਿੰਡ ਤੋਂ 8 ਕਿਲੋਮੀਟਰ ਦੂਰ ਆਪਣੀ ਬੱਚੀ ਨੂੰ ਪੜ੍ਹਨ ਵਾਸਤੇ ਭੇਜਦੇ ਹਾਂ, ਪਰ ਸਾਡੀ ਮਜਬੂਰੀ ਹੈ ਕਿਉਂਕਿ ਇਸ ਸਕੂਲ ਵਿੱਚ ਟੀਚਰ ਨਹੀਂ ਹੈ। ਕਈ ਸਾਲ ਹੋ ਗਏ ਅਧਿਆਪਕ ਘਟਦੇ ਗਏ ਅਤੇ ਵਿਦਿਆਰਥੀ ਵੀ ਘਟੇ। ਹੁਣ ਇੱਕੋ ਹੀ ਅਧਿਆਪਕ ਹੈ ਅਤੇ ਇੱਕ ਹੀ ਵਿਦਿਆਰਥੀ ਬਚਿਆ, ਪਰ ਨਵਾਂ ਸ਼ਹਿਰ ਦੇ ਜ਼ਿਲ੍ਹਾ ਸਿੱਖਿਆ ਅਫਸਰ ਦਾ ਕਹਿਣਾ ਹੈ ਕਿ ਮਾਮਲਾ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ। ਜਿਹੜੀ ਤੈਂਗੜਪੁਰ ਸਕੂਲ ਦੀ ਗੱਲਬਾਤ ਹੈਗੀ ਆ, ਉੱਥੇ ਮੈਂ ਪਰਸਨਲੀ ਵਿਜ਼ਿਟ ਕਰਕੇ ਜਾਵਾਂਗਾ ਅਤੇ ਦੇਖਾਂਗਾ, ਅਤੇ ਬੱਚਿਆਂ ਨਾਲ ਅਤੇ ਉਹਨਾਂ ਦੇ ਪੇਰੈਂਟਸ ਨਾਲ ਵੀ ਗੱਲ ਕਰੂੰਗਾ, ਅਤੇ ਕੋਸ਼ਿਸ਼ ਇਹੀ ਰਹੇਗੀ ਕਿ ਉਸ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਵੀ ਲੈ ਕੇ ਆਈਏ ਇਸ ਗੱਲ ਨੂੰ, ਅਤੇ ਮੈਂ ਆਪਣੇ ਲੈਵਲ ਦੇ ਉੱਪਰ ਵੀ ਕੋਸ਼ਿਸ਼ ਕਰੂੰਗਾ ਕਿ ਡੈਪੂਟੇਸ਼ਨ ਦੇ ਉੱਪਰ ਟੀਚਰ ਲਾ ਕੇ ਸਟੇਸ਼ਨ ਵਾਈਜ਼, ਤਾਂ ਕਿ ਬੱਚਿਆਂ ਨੂੰ ਦੂਰ ਦੁਰਾਡੇ ਖਾਸ ਕਰਕੇ ਕੁੜੀਆਂ ਨੂੰ ਨਾ ਜਾਣਾ ਪਵੇ, ਅਤੇ ਸਕੂਲ ਦਾ ਜਿਹੜਾ ਬੱਚਿਆਂ ਪੜ੍ਹਾਈ ਦਾ ਨੁਕਸਾਨ ਵੀ ਨਾ ਹੋਵੇ ਅਤੇ ਬੱਚਿਆਂ ਨੂੰ ਵਧੀਆ ਸਿੱਖਿਆ ਮਿਲੇ, ਇਹ ਮੇਰੀ ਕੋਸ਼ਿਸ਼ ਰਹੇਗੀ।
ਪੰਜਾਬ ਵਿੱਚ ਸੱਤਾ ਵਿੱਚ ਆਉਣ ਤੋਂ ਪਹਿਲਾਂ ਅਤੇ ਸੱਤਾ ਵਿੱਚ ਆਉਣ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਦੇ ਸਕੂਲਾਂ ਦੀ ਤਰਜ਼ 'ਤੇ ਪੰਜਾਬ ਦੇ ਸਕੂਲਾਂ ਦੀ ਨੁਹਾਰ ਬਦਲਣ ਦੇ ਦਾਅਵੇ ਕਰਦੇ ਰਹੇ ਹਨ। ਪਰ ਇਸ ਸਕੂਲ ਦੀ ਮਿਸਾਲ ਦੇਖ ਕੇ ਲੱਗਦਾ ਹੈ ਕਿ ਸਿੱਖਿਆ ਦੇ ਖੇਤਰ ਵਿੱਚ ਸੁਧਾਰ ਲਿਆਉਣ ਦੀ ਰਾਹ ਸੌਖੀ ਨਹੀਂ ਹੈ।